ਉੱਥੇ ਤੁਰ ਜਾਂਦੀਆਂ ਜਿੱਥੇ ਦਿੰਦੇ ਤੋਰ ਬਾਬਲਾ ਉੱਚਾ ਕਦੀ ਵੀ ਨਹੀਂ ਬਾਬ ਲੱਗੇ ਬੋਲੀਆਂ ਬਗਾਨੇ ਹੱਥ ਡੋਰ ਬਾਬਲਾ ਵਾ ਦੁਨੀਆ ਦੇ ਆ ਸੋਹਣਿਆ ਰੱਬਾ ਏਕੀ ਖੇਡ ਰਚਾਈ ਕਿੱਥੇ ਮੇਰੀਆਂ ਜਾਈਆਂ ਜੰਮੀਆਂ ਇੱਥੇ ਵਾਗ ਫੜਾਈ ਜੁਗ ਜੁਗ ਜੀਵਨ ਸੋਹਣਿਆ ਰੱਬਾ ਮੇਰੇ ਵੀਰ ਪਿਆਰੇ ਮਾਸੀਆਂ ਪੁੱਪੀਆਂ ਤਾਈਆਂ ਛੱਡ ਕੇ ਟੋਲੀ ਦੇ ਵਿੱਚ ਪੈ ਗਈਆਂ ਵੇ ਹਾਏ ਬਾਬਲ ਮੇਰੀਆਂ ਗੁੱਡੀਆਂ ਤੇਰੇ ਵੱਲ ਰਹਿ ਗਈਆਂ ਲਿਖਿਆ ਨਸੀਬਾਂ ਦਾ ਜੋ ਮੇਰੀ ਚੋਲੀ ਪੈ ਗਈਆਂ ਵੇ ਹਾਏ ਬਾਬਲ ਮੇਰੀਆਂ ਗੁੱਡੀਆਂ ਤੇਰੇ ਵੱਲ ਰਹਿ ਗਈਆਂ ਬਜ਼ੁਰਗੋ ਬੇਟੀਆਂ ਨੂੰ ਅੱਲਾ ਇੱਥੋਂ ਹੀ ਜੰਨਤ ਦੇ ਦੇਣੀ ਏ ਉਹ 20 ਸਾਲ ਮਾਂ ਪਿਓ ਦਾ ਘਰ ਛੱਡ ਕੇ ਕਿਸੇ ਹੋਰ ਨੂੰ ਆਪਣਾ ਘਰ ਸਮਝ ਲੈਂਦੀਆਂ ਨੇ ਮਾਈ ਬਾਪ ਦਾ ਘਰ ਛੱਡ ਕੇ ਕਿਸੇ ਹੋਰ ਦੇ ਨਾਮ ਜ਼ਿੰਦਗੀ ਲਾ ਦਿੰਦੀਆਂ ਨੇ ਇਹ ਬੜੀ ਔਖੀ ਮੰਜ਼ਲ ਏ ਅੱਲਾਹੁ ਅਕਬਰ ਅੱਲਾ ਮੇਰੀਆਂ ਭੈਣਾਂ ਵੀ ਸੁਣ ਮੇਰੇ ਭਰਾ ਵੀ ਸੁਣ ਅੱਜ ਦਾ ਜੁਮਾ ਪੱਲੇ ਬਣ ਕੇ ਲੈ ਜਾਉ ਆਵੇ ਤੂੰ ਆਪਣੀਆਂ ਬੇਟੀਆਂ ਦੇ ਹੱਕ ਨਾ ਮਾਰਿਆ ਕਰ ਇਹਨਾਂ ਪੁੱਤਰਾਂ ਤੇਰੀ ਕਬਰ ਤੇ ਵੀ ਨਹੀਂ ਆਉਣਾ ਤੂੰ ਤੀਆਂ ਦਾ ਹੱਕ ਪੁੱਤਰਾਂ ਦੇ ਨਾਂ ਲਈ ਜਾਂਦਾ ਏ ਜਿਹੜੇ ਤੇਰੀ ਮੰਜੀ ਤੂੜੀ ਵਾਲੇ ਅੰਦਰ ਡਾਉਂਦੇ ਨੇ ਜਿਹੜੀ ਤੇਰੇ ਮੰਜੀ ਹਵੇਲੀ 'ਚ ਡਾਉਂਦੇ ਹਾਂ ਪੇਸੀਆਂ 'ਚ ਸੌਂਦੇ ਉਹਨਾਂ ਕਬਰ 'ਤੇ ਕਿੱਥੇ ਆਉਣਾ ਹੀ ਇਹਨਾਂ ਬੇਟੀਆਂ ਦੇ ਹੱਕ ਨਾ ਮਾਰਿਆ ਕਰ ਆ ਪਿੰਡਾਂ ਦੇ ਬਾਬਿਆਂ ਨੂੰ ਕਬਰ 'ਚ ਡਿਸਕਾਂ ਫਿਰਨੀਆਂ ਏ ਰੂਟਾਵੇਟਰ ਫਿਰਨੇ ਸੁਹਾਗੇ ਫਿਰਨੇ ਨੇ ਅੱਲਾ ਨੇ ਕਹਿਣਾ ਏ 6 ਕਨਾਲਾਂ ਧੀ ਦੀਆਂ ਪੁੱਤਰ ਦੇ ਨਾਮ ਲਾ ਕੇ ਆਇਆ ਏ ਉਹ ਤੱਜਤ ਗਜ਼ਾਰ ਡਾਕੂਆ ਇੱਧਰ ਆ ਜਾਓ ਉਹ ਲੋਕੋ ਗੱਲ ਸੁਣ ਲਓ ਬੜੇ ਬੜੇ ਡਾਕੂ ਅੱਲਾ ਦੇ ਦਰਬਾਰ 'ਚ ਜਾਣਗੇ ਕੋਈ ਕਵੇਗਾ ਮੈਂ ਤੂੜੀ ਨੂੰ ਡਾਕਾ ਮਾਰਿਆ ਸੀ ਕੋਈ ਕਵੇਗਾ ਮਾਲਕ ਮੈਂ ਆਲੂਆਂ ਦੀ ਧੜ 'ਤੇ ਡਾਕਾ ਮਾਰਿਆ ਸੀ ਕੋਈ ਕਵੇਗਾ ਮੈਂ ਪੱਠਿਆਂ ਦਾ ਟੱਕ 'ਤੇ ਡਾਕਾ ਮਾਰਿਆ ਸੀ ਕੋਈ ਕਵੇਗਾ ਮੈਂ ਗੱਡੀ ਰੋਕੀ ਸੀ ਉਹ ਗੱਲ ਸੁਣ ਲਾ ਕਸੂਰੀਆ ਉਸ ਤਹੱਜਤ ਗਜ਼ਾਰ ਬਾਬਾ ਡੇਢ ਗਿੱਠ ਦਾੜੀ ਹਾਜੀ ਨਮਾਜ਼ੀ ਮੱਥੇ 'ਤੇ ਸਟਾਮਾ ਜਿੱਡਾ ਮਰਾਪ ਪਿਆ ਹੋਏਗਾ ਅੱਲਾ ਕਹਿਣਗੇ ਹਾਜੀਆ ਉਹ ਨਮਾਜ਼ੀਆ ਅੱਜ ਤੂੰ ਡਾਕੂਆਂ ਦੀ ਲਾਈਨ 'ਚ ਕਿਉਂ ਖੜਾ ਏ ਅੱਲਾ ਪਾਪ ਫਰਮਾਉਣਗੇ ਦੱਸ ਇਹ ਆਪਣੇ ਮੂੰਹੋਂ ਕਵੇਗਾ ਅੱਲਾ ਮੈਂ ਸਕੀ ਧੀ ਨੂੰ ਡਾਕਾ ਮਾਰਿਆ ਸੀ ਇਸ ਡਕੇਤ ਦਾ ਕੀ ਬਣੇਗਾ ਡੇਢ ਗਿੱਠ ਦਾੜੀ ਹੋਏਗੀ ਤਜਤਾਂ ਪੜੀਆਂ ਹੋਣਗੀ ਮੱਥੇ 'ਤੇ ਸਟਾਮ ਜਿੱਡਾ ਮਰਾਬ ਹੋਏਗਾ ਅੱਲਾ ਕਹਿਣਗੇ ਇੱਧਰ ਆ ਅੱਲਾ ਕਹਿੰਦਾ ਮੈਂ ਗੁਨਾਹਗਾਰ ਨੂੰ ਮਾਫ਼ ਕਰ ਦਿੰਦਾ ਪਰ ਮੈਂ ਜ਼ਾਲਮ ਨੂੰ ਮਾਫ਼ ਨਹੀਂ ਕਰਦਾ ਆ ਤੁਹਾਡੇ ਜਿੰਨੇ ਬੈਠੇ ਦਵਾਕਰੋ ਵਿੱਚ ਕੋਈ ਜ਼ਾਲਮ ਨਾ ਬੈਠਾ ਹੋਵੇ ਜਿੱਥੇ ਜ਼ਾਲਮ ਹੋਵੇ ਨਾ ਅੱਲਾ ਦਾ ਮੇਰੀ ਜੰਗ ਸ਼ੁਰੂ ਹੋ ਜਾਂਦੀ ਆ ਕਿੰਨੇ ਬੰਦੇ ਜ਼ਾਲਮ ਨੇ ਭੈਣਾਂ ਦਾ ਹੱਕ ਖਾ ਰਹੇ ਨੇ ਧੀਆਂ ਦਾ ਖਾ ਰਹੇ ਨੇ ਬਲਕਿ ਭੈਣਾਂ ਨੂੰ ਆਉਂਦੇ ਨੇ ਜੇ ਹਿੱਸਾ ਲਿਆ ਤੇਰਾ ਸਾਡੇ ਮਰਜ਼ੀ ਨੂੰ ਮੁੱਕਾ ਸੂਰਤ ਅਨਪਾਲ ਅੱਲਾ ਦਾ ਕੁਰਾਨ ਇਨ ਅੱਲਾਹ ਲਾ ਯੁਹਿੱਬੁਲ ਖਾਇਨੀਨ
ਅੱਲਾ ਖਾਇਲਾ ਪਿਆਰ ਨਹੀਂ ਕਰਦਾ। ਮੇਰੇ ਨਬੀ ਨੇ ਫਰਮਾਇਆ ਗੁਲਾਮੋ ਪਿੱਛੇ ਅੜ ਜਾਓ, ਧੀ ਕਾਫਰ ਦੀ ਹੋਵੇ ਧੀਆਂ ਸਮਝੀਆਂ ਸਾਂਝੀਆਂ ਹੁੰਦੀਆਂ ਨੇ, ਹੈਂਜ ਕਾਲੀ ਕਮਲੀ ਉਤਾਰੀਏ। ਮੇਰੇ ਨਬੀ ਨੇ ਕਾਫਰ ਦੀ ਧੀ ਦਾ ਸਰ ਕਜੇ ਆਵੇ, ਤੂੰ ਵੀ ਰਾਇੰਜ ਕਰਿਆ ਕਰ। ਜਿੱਦਣ ਸੱਸ ਮਿਹਣਾ ਮਾਰ ਦਿੰਦੀ ਏਡੀ ਸਾਊਂ ਦੀ ਤੇਰੇ ਪਿਛਲੇ ਨਾ ਆਉਂਦੇ। ਉਹ ਲੋਕੋ ਧੀਆਂ ਨੂੰ ਈਦ ਦੇਣ ਜਾਇਆ ਕਰ, ਅੱਗੇ ਵੱਡੀ ਈਦ ਆ ਰਹੀ ਏ, ਤੂੰ ਵੀ ਦੇਣ ਜਾਇਆ ਕਰ। ਹੱਲ ਸੁਣ ਲਓ, ਘਰ 'ਚ ਚਾਰ ਕੁਰਬਾਨੀਆਂ ਕਰੇ, ਇੱਕ ਬੱਕਰਾ ਧੀ ਨੂੰ ਕੱਲ ਦਿਆ ਕਰ, ਧੀਏ ਤੂੰ ਉੱਥੇ ਹੀ ਜ਼ਿਬਾ ਕਰ ਲਵੀ, ਤਾਂ ਕਿ ਲੋਕਾਂ ਨੂੰ ਪਤਾ ਹੋਵੇ ਇਹਦੇ ਪਿਛਲੇ ਜ਼ਿੰਦਾ ਨੇ। ਓਏ ਬੇਟੀਆਂ ਤੋਂ ਕੰਡ ਕਰਨ ਵਾਲਿਆ, ਜਿੱਦਣ ਸੱਸ ਮਿਹਣਾ ਮਾਰ ਦੇਵੇ ਏਡੀ ਸਾਊਂ ਦੀ ਤੇਰੇ ਪਿਛਲੇ ਨਾ ਆਉਂਦੇ, ਉਦਣ ਧੀਆਂ ਮਰਦੀਆਂ ਏ। ਆਉਂਦੀਆਂ ਲੋਕਾਂ ਦੀਆਂ ਜਦ ਉਜੜਨ ਧੀਆਂ, ਤੁਰ ਜਾਂਦੀਆਂ ਨੇ ਪੇਕੇ, ਮੈਂ ਉਜੜੀ ਕਿਸ ਪਾਸੇ ਜਾਵਾਂ, ਸਹੁਰੇ ਰਹਿ ਨਾ ਪੇਕੇ। ਉਹ ਸਭੇ ਪੀੜਾਂ ਨੇ ਮੰਦੀਆਂ, ਫਰਮੰਦੇ ਭਰਾਵਾਂ ਦੀ ਪੀੜ, ਉਹ ਪੈਣਾ ਕਿਵੇਂ ਜਿਉਂਦੀਆਂ, ਮਰ ਗਏ ਜਿਨਾ ਦੇ ਵੀਰ। ਉਹ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਇਮਾਮ ਜ਼ੈਨੁਲ ਆਬਦੀਨ ਕਰਬਲਾ ਦੀ ਹਨੇਰੀ ਰਾਤ ਆਪਣੀ ਪੁੱਪੀ ਵੱਲ ਵੇਖ ਕੇ ਆਉਂਦੇ ਨੇ, ਪੁੱਪੀ ਰੋਂਦੀ ਕਿਉਂ ਵੇ, ਹੁਣ ਮੁਹੰਮਦ ਕੱਟੇ ਪੈ ਨਹੀਂ, ਖਾਨਦਾਨ ਰਸੂਲ ਕੱਟਿਆ ਪਿਆ ਵੇ, ਜਵਾਨ ਭਰਾ ਦੇ ਜਵਾਨ ਪੁੱਤਰ ਕੱਟੇ ਪੈ ਨਹੀਂ, ਖੈਮੇ ਉੱਜੜ ਗਏ ਨੇ, ਸਿੱਖਦਾ ਦਾ ਖਾਨਦਾਨ ਲੁੱਟਿਆ ਗਿਆ ਹੈ। ਇਮਾਮ ਜ਼ੈਨੁਲ ਆਬਦੀਨ ਦੇ ਪੁੱਪੀ ਰੋਂਦੀ ਕਿਉਂ ਵੇ, ਵੇ ਮੇਰਾ ਪੁੱਤਰ ਆਬਦ ਲੋਕਾਂ ਦੀਆਂ, ਜਦ ਉਜੜਨ ਤੀਆਂ ਤੁਰ ਜਾਂਦੀਆਂ ਨੇ ਪੇਕੇ, ਮੈਂ ਉਜੜੀ ਕਿਸ ਪਾਸੇ ਜਾਵਾਂ, ਸਹੁਰੇ ਰਹਿ ਨਾ ਪੇਕੇ। ਗੋਦ ਵਿੱਚ ਪੁੱਤਰ ਦੀ ਲਾਸ਼ ਸ਼ਹਿਰ ਤੇ ਕਰ ਦਿੱਤੀ, ਤੇ ਪੁੱਤਰ ਹੁਸੈਨ ਦੇ ਪੁੱਤਰ ਦੀ ਲਾਸ਼ ਗੋਦੀ ਵਿੱਚ ਆਂਦੀ, ਇਸਦੀਆਂ ਚ ਵਫਾਦਾਰ ਭਤੀਜਿਆ ਬੋਲ ਤੇ ਸਹੀ, ਚੁੰਮ ਲਵਾਂ ਸੁਲਫ ਜ਼ੰਜੀਰ ਤੇਰੀ, ਮੈਨੂੰ ਭੁੱਲਣੀ ਨਹੀਂ ਤਸਵੀਰ ਤੇਰੀ, ਮੈਨੂੰ ਆਪਣੇ ਪੁੱਤਰ ਨਹੀਂ ਯਾਦ ਰਹਿਣੇ, ਮੈਨੂੰ ਭੁੱਲਣੀ ਨਹੀਂ ਤਸਵੀਰ ਤੇਰੀ, ਮੈਨੂੰ ਆਪਣੇ ਪੁੱਤਰ ਨਹੀਂ ਯਾਦ ਰਹਿਣੀ। ਇਹਨਾਂ ਨੇ ਲਾਏ ਹੋਆ ਇਹਨੇ ਲਹਿਰਾਜ, ਆਂਦੀ ਏ ਇਲਾਹੀ ਸੁਬਾਹ ਨੂੰ ਪਰਿੰਦੇ ਜਾਂਦੇ ਨੀ, ਸ਼ਾਮ ਨੂੰ ਵਾਪਸ ਆ ਜਾਂਦੇ ਨੀ, ਅਜੇ ਤੱਕ ਮੇਰਾ ਵੀਰ ਹੁਸੈਨ ਨੀ ਆਇਆ। ਆਂਦੀ ਏ ਸਭ ਪਰਦੇਸੀ ਵਤਨੀ ਆਏ, ਤੂੰ ਵੀ ਵੀਰ ਮੋੜ ਮੁਹਾਰਾ, ਆ ਜਾ ਆ ਜਾਓ ਮੇਰੇ ਸੋਹਣਿਆ ਵੀਰਾ, ਮੈਨੂੰ ਬੈਠੀ ਵਾਦਾ ਮਾਰਾ। ਇਹ ਮੇਰੇ ਬਾਈ ਕਾਰੀ ਖਾਲਸ ਸਾਹਿਬ ਦੀ ਵਾਲਦਾ ਗਈ, ਹੁਣ ਕਦੀ ਵਾਪਸ ਨੀ ਆਏਗੀ, ਉਹਨਾਂ ਵਤਨਾਂ 'ਚ ਗਈ ਏ ਜਿੱਥੇ ਗਿਆ ਕਦੀ ਮੁੜਿਆ ਨਹੀਂ, ਕਬਰਾਂ 'ਚ ਗਏ ਕਦੋਂ ਕੋਈ ਮੁੜਦੇ ਨਹੀਂ। ਇਸ ਮਜਮੇ 'ਚ ਕੋਈ ਵੀਰ ਤੋਰ ਕੇ ਬੈਠਾ ਏ, ਕੋਈ ਭਰਾ ਤੋਰ ਕੇ ਬੈਠਾ ਵੇ, ਕੋਈ ਮਾਂ ਤੋਰ ਕੇ ਬੈਠ,
ਬੈਠਾ ਏ। ਅੱਜ ਦਾ ਜੁਮਾ ਕਦੀ ਯਾਦ ਲੈ ਕੇ ਜਾਵੀ ਕਿ ਮੈਂ ਕਿੰਨਿਆਂ ਮਸਲਿਆਂ ਤੇ ਰੋਸ਼ਨੀ ਪਾਈ ਏ, ਮੈਂ ਤੇਰੇ ਦਿਲ ਨੂੰ ਨਰਮ ਕਰਦਾ ਪਿਆ ਵੀ, ਰਿਸ਼ਤਿਆਂ ਦੀ ਪਹਿਚਾਣ ਕਰਾ ਰਿਹਾ ਵੀ, ਔਰ ਇੰਨੀ ਗਰਮੀ ਦੇ ਆਲਮ 'ਚ ਮੈਂ ਇੱਕ ਇੱਕ ਬਾਤ ਸਮਝਾ ਰਿਹਾ ਵੀ। ਹਾਂ, ਨਬੀਆਂ ਦੇ ਸਰਦਾਰ ਦਾ ਕਲਮਾ ਪੜਨ ਵਾਲਾ ਮੁਸਤਫਾ ਦਾ ਨੌਕਰ ਆਉਂ, ਚੌਕੀਦਾਰ ਬਣ ਕੇ ਆਇਆ ਵੀ, ਨਬੀਆਂ ਦੇ ਸਰਦਾਰ ਨਾਲ ਮੁਹੱਬਤ ਦਾ ਇਜ਼ਹਾਰ ਲੈ ਕੇ ਆਇਆ ਵੀ। ਅੱਜ ਜਰਾ ਲਫ਼ਜ਼ ਸੁਣਨ ਵਾਲਾ ਵੇ, ਮੇਰੇ ਨਬੀ ਨੇ ਫਰਮਾਇਆ ਉਹਨਾਂ ਦੀ ਗੁਲਾਮੂ ਪਿੱਛੇ ਅੜ ਜਾਊ, ਹੱਕ ਤੁਹਾਡੇ ਮੁਨਕਰ ਦੀ ਧੀ ਫਰਮਾਇਆ ਗੁਲਾਮੂ, ਧੀ ਕਾਫਰ ਦੀ ਹੋਵੇ, ਧੀ ਮੁਸਲਿਮ ਦੀ ਹੋਵੇ, ਧੀਆਂ ਸਭ ਦੀਆਂ ਸਾਂਝੀਆਂ ਆਉਂਦੀਆਂ ਨੇ। ਫਰਮਾਇਆ ਬੇਟੀ, ਅਗਰ ਮੇਰੇ ਘਰ ਰਵੀ ਤੈਨੂੰ ਫਾਤਮਾ ਜੈਸਾ ਪਿਆਰ ਦੇਵਾਂਗਾ, ਫਾਤਮਾ ਤੈਨੂੰ ਭੈਣਾਂ ਵਾਲਾ ਪਿਆਰ ਦੇਵੇਗੀ। ਹਾਂਜੀ ਨਹੀਂ ਵੀਰਿਆ, ਸੋਹਣਿਆ ਮੈਂ ਆਪਣੇ ਵੀਰਿਆਂ ਕੋਲ ਜਾਣਾ ਚਾਹੁੰਦੀ ਹੈ। ਕਮਲੀਵਾਲ ਨੇ ਫਰਮਾਇਆ ਗੁਲਾਮੂ ਗਵਾਹ ਬਣ ਜਾਓ, ਹਸਾਨਾ ਤੈਨੂੰ ਮਾਫ ਵੀ ਕੀਤਾ ਰਿਹਾ ਵੀ ਕੀਤਾ, ਤੈਨੂੰ ਮਾਫ ਵੀ ਕੀਤਾ ਰਿਹਾ ਵੀ। ਕਹਿੰਦੀ ਏ ਸੋਹਣਿਆ ਇੱਕ ਬਿੱਲ ਨੇ ਕੀ ਹੋਰ ਕਰ ਦੇਵੋ, ਸਫ਼ਰ ਬੜਾ ਲੰਬਾ ਵੇ, ਜਵਾਨੀ ਸਿਰ ਤੇ ਆਓ, ਕੋਈ ਇੱਜ਼ਤ ਨੂੰ ਦਾਰ ਦਾਰ ਨਾ ਕਰੇ, ਮੈਨੂੰ ਸਵਾਰੀ ਦੀ ਲੋੜ ਏ। ਕਮਲੀਵਾਲ ਨੇ ਫਰਮਾਇਆ ਗੁਲਾਮੂ ਦੁਨੀਆਂ ਦੇ ਉੱਤੇ ਸਖੀ ਬਾਪ ਦੀ ਬੇਟੀ ਆਈ ਏ, ਅੱਜ ਸਖੀ ਸਰਦਾਰ ਦੇ ਬੂਹੇ ਤੇ ਆਈ ਏ। ਹਰਮਾ ਗੁਲਾਮੂ ਇਹਨੂੰ ਆਈ ਨਾ ਅਲੀ ਇਬਨੇ ਅਬੀ ਤਾਲਬ, ਮੇਰਾ ਅਲੀ ਕਿੱਥੇ ਲੱਭਈ ਕਾ ਯਾ ਸੈਯਦ ਯਾ ਰਸੂਲ ਅੱਲਾਹ, ਸੋਹਣਿਆ ਮੈਂ ਹਾਜ਼ਰ ਆਊਂ। ਫਰਮਾਇਆ ਅਲੀ ਇਹਨੂੰ ਸਵਾਰੀ ਵੀ ਦੇ ਦਿੱਤੀ ਜਾਵੇ। ਤੀਨੀਆਂ ਅੱਖਾਂ ਚਾਂਸੂ ਆ ਗਏ, ਆਂਦੀ ਵਾ ਮਾਂ ਅਰਸਲਨਾ ਕੈਲਾ ਰਹਿਮਤਨ ਲਿਲ ਆਲਮੀਨ, ਮਿਹਰਬਾਨਾ ਇੱਕ ਮਿਹਰਬਾਨੀ ਔਰ ਕਰ ਦੇ ਔਰ ਕਰ ਦੇ। ਬਿਟੀਆ ਬੋਲ, ਸੋਹਣਿਆ ਜੰਗਲ ਵੇਲਾ ਏ, ਸਫ਼ਰ ਬੜਾ ਲੰਬਾ, ਜਵਾਨੀ ਸਿਰ ਤੇ ਆਓ, ਕੋਈ ਇੱਜ਼ਤ ਨੂੰ ਦਾਗ ਦਾਰ ਨਾ ਕਰ ਦੇ, ਆਪਣੇ ਗੁਲਾਮਾਂ ਨੂੰ ਆਰਡਰ ਜਾਰੀ ਕਰੋ ਜਿਹੜੇ ਮੈਨੂੰ ਲੈ ਕੇ ਆਏ ਨਹੀਂ ਮੈਨੂੰ ਛੱਡ ਕੇ ਵੀ ਆਵਣ। ਕਮਲੀ ਵਾਲੇ ਦੀਆਂ ਅੱਖਾਂ ਡੁੱਲ ਪਈਆਂ। ਹਰਮਾ ਗੁਲਾਮੂ ਇਹਨੂੰ ਭੈਣ ਸਮਝਿਆ ਜੀ, ਇਹਨੂੰ ਮਾਂ ਸਮਝਿਆ ਜੀ, ਇਹਦੇ ਵੱਲ ਅੱਖ ਚੁੱਕ ਕੇ ਨਾ ਵੇਖਿਆ ਜੀ, ਇਹਨੂੰ ਤੋੜ ਛੱਡ ਕੇ ਆਇਆ ਜੀ। ਜਿਹੜੇ ਕਾਫਲਾ ਜਾ ਰਿਹਾ ਵੇ, ਮੁਸਲਮਾਨਾਂ ਦੇ ਨਬੀ ਦੇ ਗੁਲਾਮਾਂ ਦਾ ਕਾਫਲਾ ਏ, ਜਦੋਂ ਅਤੀ ਦੇ ਤਰੇ ਦੌਲਤ 'ਤੇ ਪਹੁੰਚੇ ਨਹੀਂ, ਜਵਾਨ ਮਰਦਾਂ 'ਚ ਜਵਾਨ ਭੈਣ ਨੂੰ ਵੇਖਿਆ, ਅੱਖਾਂ 'ਚ ਖੂਨ ਉਤਰ ਆਇਆ। ਕਹਿੰਦਾ ਭੈਣ ਹੋਰ ਗੱਲਾਂ 'ਤੇ ਬਾਅਦ 'ਚੋਂ ਕਰਾਂਗਾ, ਮੈਨੂੰ ਜ਼ਰਾ ਦੱਸ, ਇੰਨੇ ਮਰਦਾਂ 'ਚ ਰਾਤ ਵੀ ਗੁਜ਼ਾਰੀ ਹੂੰ, ਇੰਨੇ ਮਰਦਾਂ 'ਚ ਦਿਨ ਵੀ ਗੁਜ਼ਾਰਿਆ ਵੇ, ਤੇਰੀ ਇੱਜ਼ਤ ਵੀ ਸਲਾਮਤ ਰਹੀ ਕਿ ਨਹੀਂ? ਜ਼ਰਾ ਤਸੱਵਰ 'ਚ ਜਾਓ, ਜੁਮੇ 'ਚ ਬਹਿ ਕੇ ਭੈਣ ਦੁਸ਼ਮਣਾਂ 'ਚ ਰਾਤਾਂ ਕੱਟ ਕੇ ਆਈ ਹੋਵੇ, ਦਿਲ ਕਿੱਥੇ ਪਹੁੰਚਿਆ ਹੋਏਗਾ? ਤਸੱਵਰ ਕਿੱਥੇ ਪਹੁੰਚਿਆ ਹੋਏਗਾ? ਦਿਮਾਗ ਕਿੱਥੇ ਪਹੁੰਚਿਆ ਹੋਏਗਾ? ਜ਼ਰਾ ਇੱਥੇ ਦੋ ਮਿੰਟ ਸੋਚੋ, ਜ਼ਰਾ ਘੜੀ 'ਚ ਜੁਮੇ 'ਚ ਮੈਂ ਤੁਹਾਨੂੰ ਜ਼ਰਾ ਤਸੱਵਰ 'ਚ ਲਿਜਾਵਾਂ, ਜ਼ਰਾ ਆਪਣੀ ਦੁਨੀਆ 'ਚੋਂ ਨਿਕਲੋ ਅਤੇ ਜ਼ਰਾ ਉਸ ਤਸੱਵਰ 'ਚ ਪਹੁੰਚੋ, ਜਵਾਨ ਮਰਦਾਂ ਦੇ ਵਿੱਚ ਜਵਾਨ ਭੈਣ ਖੜੀ ਹੈ, ਆਪਣੀਆਂ ਵੀ ਵੇਖੋ ਮਹਿੰਦੀ 'ਚ ਖੜੀਆਂ ਕਰਦੇ ਜੇ, ਆਪਣੀਆਂ ਧੀਆਂ ਨੂੰ ਮਹਿੰਦੀਆਂ ਦੀਆਂ ਥਾਲੀਆਂ ਦੇ ਕੇ ਆਉਂਦੇ ਜੇ, ਲਓ ਜਵਾਨ ਮਰਦਾਂ ਦੇ ਸਾਹਮਣੇ ਖੜੇ ਹੋ ਕੇ ਜਾਂ 'ਤੇ ਫੁੱਲ ਸੁੱਟੋ ਅਤੇ ਜ਼ਰਾ ਮਹਿੰਦੀ ਦੇ ਅੰਦਰ ਗਿੱਧਾ ਪਾਓ ਅਤੇ ਲੁੱਡੀ ਪਾਓ ਅਤੇ ਡਾਂਸ ਕਰੋ ਅਤੇ ਜ਼ਰਾ ਰੱਜ ਕੇ ਜਨਾਬੇ ਵਾਲਾ ਤਸਵੀਰਾਂ ਲਵਾਓ ਅਤੇ ਗੈਰ ਮੁਸਲਿਮ ਜਨਾਬੇ ਵਾਲਾ ਖੜੇ ਤਾੜੀਆਂ ਮਾਰਨ ਅਤੇ ਕੈਮਰੇ ਨੂੰ ਕਵੋ ਰੱਜ ਕੇ ਤਸਵੀਰਾਂ ਲਾ ਅਤੇ ਜ਼ਰਾ ਹਰ ਪੋਜ਼ ਨਾਲ ਲਾ ਅਤੇ ਹਰ ਤਰੀਕੇ ਨਾਲ ਲਾ ਅਤੇ ਤੈਨੂੰ ਕੋਈ ਡੱਕਣ ਵਾਲਾ ਨਹੀਂ। ਹਾਏ ਦਿਲ ਕੇ ਫਫੋਲੇ ਜਲ ਉੱਠੇ ਸੀਨੇ ਕੇ ਦਾਗ ਸੇ, ਇਸ ਘਰ ਕੋ ਆਗ ਲੱਗੀ ਕਰਕੇ ਚਿਰਾਗ ਸੇ, ਜਿਨ ਪੱਤੋ ਪੇ ਤਕੀਆ ਥਾ ਵੋ ਪੱਤੇ ਹਵਾ ਦੇਣੇ ਲਗੇ, ਜ਼ਬਾਨ ਸੇ ਕਹਿ ਬੀ ਦੀਆ ਲਾ ਇਲਾਹਾ ਤੋ ਕਿਆ ਹਾਸਲ, ਦਿਲੋ ਨਿਗਾਹ ਮੁਸਲਿਮ ਨਹੀਂ ਤੋ ਕੁਛ ਵੀ ਨਹੀਂ।
ਇਹ ਤੁਹਾਡੇ ਆ ਕੰਗਣਪੁਰ ਕਸੂਰ 'ਚ ਤਾਂ ਥੋੜ੍ਹਾ ਜਿਹਾ ਕੋਈ ਆ ਗੈਰਤ ਹੈਗਾ ਨਾ, ਉਹ ਲੋਰਲ ਤਾਂ ਉੱਕਾ ਹੀ ਮਰ ਗਿਆ। ਇਹ ਤੁਹਾਡੇ ਪਿੰਡਾਂ ਸ਼ਹਿਰਾਂ 'ਚ ਤਾਂ ਥੋੜ੍ਹਾ ਬਹੁਤਾ ਗੈਰਤ ਹੈਗੀ ਹੈ ਨਾ, ਅਤੇ ਉੱਧਰ ਸਭ ਬਗੈਰਤੀ ਦੇ ਅੱਡੇ ਖੁੱਲ੍ਹ ਗਏ ਨੇ। ਉੱਥੇ ਕੁੜੀ ਮੁੰਡੇ ਨੂੰ ਇਕੱਠਾ ਛਿੱਕੂ 'ਚ ਵਾ ਕੇ ਪੂਰੀ ਜੰਝ ਨੂੰ ਵਿਖਾਉਂਦੇ। ਸਾਡੀ ਮਾਂ ਦੱਸਦੀ ਹੈ ਮੁਹੱਲੇ 'ਚ ਕਿਸੇ ਦਾ ਵਿਆਹ ਹੋਣਾ ਅਤੇ ਨੌਵਾਂ ਨੂੰ ਵੇਖਣ ਜਾਣਾ ਅਤੇ ਦੋ ਤਿੰਨ ਰੁਪਈਏ ਦੇ ਕੇ ਆਉਣੇ ਕਿ ਮੈਂ ਉਹ ਫਲਾਣੇ ਦੀ ਨੌਂ ਵੇਖਣ ਚੱਲੀ। ਰੁਪਈਆ ਧੇਲੀ ਚੱਲਦਾ ਸੀ, ਪੰਜ ਦਸ ਦਾ ਦੌਰ ਤਾਂ ਮੈਂ ਵੇਖਿਆ ਨਾ ਕਿ ਪੰਜ ਰੁਪਈਏ ਦੇ ਆਉਣੇ, ਦਸ ਦੇ ਆਉਣੇ, ਅਤੇ ਬੜੀ ਵੱਡੀ ਗੱਲ ਹੋਣੀ ਫਲਾਣੇ ਦੀ ਨੌਂ ਨੂੰ ਵੇਖਣ ਗਈ, ਫਲਾਣੀ ਉਹਨੇ ਪੰਜ ਰੁਪਈਏ ਦਿੱਤੇ, ਇਹ ਬੜੀ ਗੱਲ ਹੁੰਦੀ ਸੀ। ਹੁਣ ਘੱਟਾ ਵੇਖਣ ਜਾਣਾ, ਹੁਣ ਮੈਰਿਜ ਹਾਲ 'ਚ ਸਾਰਾ ਬੂਥਾ ਵਿਖਾ ਦਿੰਦੇ ਨੇ, ਵੇਖ ਲਓ ਆਹ ਝੂਠ ਜੇ ਸੱਚੀ ਗੱਲ ਕਰ ਰਹੇ। ਹੁਣ ਕੀ ਲੋੜ ਹੈ, ਹੁਣ ਪੈਸੇ ਦੇਣ ਦੀ ਲੋੜ ਕੀ, ਹੁਣ ਜਿਹੜੇ ਅੰਤਰੇ ਨੇ ਸਾਰਿਆਂ ਨੂੰ ਵਿਖਾਉਂਦੇ ਨੇ, ਸਾਡੇ ਵਾਰੀ ਮੂੰਹ 'ਤੇ ਕੱਪੜਾ ਪਾ ਦਿੰਦੇ। ਅੱਜ ਦਾ ਮੌਲਵੀ ਨਿਕਾਹ ਪੜਾਉਣ ਜਾਂਦਾ ਨਾ, ਉਦੋਂ ਇੰਝ ਮੂੰਹ 'ਤੇ ਕੱਪੜਾ ਪਾਉਂਦੇ ਨੇ ਐਂਜ ਕਰਕੇ, ਐਂਜ। ਮੈਂ ਨਿਕਾਹ ਪੜਾਉਣ ਗਿਆ ਨਾ, ਉਹ ਸਾਰੀ ਜੰਝ ਨੇ ਵੇਖੀ ਅਤੇ ਮੈਨੂੰ ਆਉਂਦੇ ਮੌਲਵੀ ਜੀ ਇਹ ਤੁਹਾਡੇ ਵਾਸਤੇ ਪਰਦਾ ਕਰਾਇਆ। ਮੈਂ ਕਿਹਾ ਤੁਹਾਨੂੰ ਪਤਾ ਹੈ ਨਾ ਕਿ ਮੌਲਵੀ ਸਾਹਿਬ ਨੇ ਬਾਹਰ ਜਾ ਕੇ ਗੱਲਾਂ ਕਰਨੀਆਂ, ਅਤੇ ਜਦੋਂ ਸਾਰੇ ਪਿੰਡ ਨੇ ਵੇਖ ਲਈ ਤਾਂ ਮੇਰੇ ਵੇਖਣ ਨਾਲ ਕੀ ਹੋ ਜਾਣਾ। ਮੈਂ ਸਾਰੇ ਪਿੰਡ ਨੇ ਵੇਖ ਲਈ, ਓਏ ਬੋਲੋ ਮੈਰਿਜ ਹਾਲ 'ਚ ਸਾਰੇ ਵਹਿੰਦੇ ਨਹੀਂ ਕਿਹਾ, ਓਏ ਬਲਕਿ ਮੁੰਡੇ ਮਜ਼ਾਕ ਕਰਦੇ ਨੇ। ਉਹ ਦੂਲੇ ਦੀ ਗੈਰਤ ਮਰੀ ਹੁੰਦੀ ਹੈ, ਪਰ ਜਿਸ ਨਬੀ ਦਾ ਤੂੰ ਕਲਮਾ ਪੜਿਆ ਨਾ, ਉਹ ਕਾਫਰ ਦੀ ਧੀ ਕੀ ਆਉਂਦੀ, ਜ਼ਰਾ ਮਸਲਾ ਸੁਣੀ। ਹਦੀ ਦੀਆਂ ਅੱਖਾਂ ਚਾਂ ਤੂੰ ਆ ਗਿਆ ਆਂਦਾ ਭੈਣ, ਹੋਰ ਗੱਲਾਂ ਤੇ ਮੈਨੂੰ ਨਹੀਂ ਯਾਦ, ਮੈਨੂੰ ਜ਼ਰਾ ਦੱਸ ਤੇਰੀ ਇੱਜ਼ਤ ਵੀ ਸਲਾਮਤ ਰਹੀ ਕਿ ਨਹੀਂ। ਤੇ ਭੈਣ ਦੀਆਂ ਅੱਖਾਂ ਡੁੱਲ ਪਈਆਂ, ਵੇਦੀ ਇੰਨੀ ਗੈਰਤ ਵਾਲਾ ਆਉਂਦਾ, ਮੈਨੂੰ ਜੰਗਲ 'ਚ ਕੱਲਿਆਂ ਛੱਡ ਕੇ ਨਾ ਆਉਂਦਾ, ਪਰ ਜੇ ਤੂੰ ਇਹਨਾਂ ਦੇ ਬਾਰੇ ਪੁੱਛਿਆ ਵੇ, ਆ ਪੈਰਾਂ 'ਚ ਟੁੱਟੀਆਂ ਖੱਜੀ ਦੀਆਂ ਜੁੱਤੀਆਂ ਨੇ, ਆ ਗਲ 'ਚ ਪਾਟੀਆਂ ਲੀਰਾਂ ਨੇ, ਆ ਸਰ 'ਤੇ ਟਾਂਕੇ ਲੱਗੀਆਂ ਟੋਪੀਆਂ ਨੇ, ਵੇਦੀ ਇੰਨਾ ਹਯਾ ਤੇ ਮੈਨੂੰ ਤੇਰੀਆਂ ਅੱਖਾਂ 'ਚ ਨਜ਼ਰ ਨਹੀਂ ਆਇਆ ਜਿੰਨਾ ਮੁਹੰਮਦ ਦੇ ਯਾਰਾਂ 'ਚ ਨਜ਼ਰ ਆਇਆ ਹੈ। ਕਹਿੰਦਾ ਭੈਣ ਇਹਨਾਂ ਦੇ ਨਬੀ ਦੇ ਹਯਾ ਦਾ ਕੀ ਆਲਮ ਹੀ। ਕਹਿੰਦੀ ਵੇ ਵੀਰ ਉਹ ਤੇ ਪਿਆਰ ਸਕੇ ਬਾਬ ਹਾਤਮ ਤਾਈ ਤੋਂ ਨਹੀਂ ਡਿੱਠਾ, ਜਿਹੜਾ ਫਾਤਮਾ ਦੇ ਬਾਬਾ ਨੇ ਦਿੱਤਾ ਵੇ। ਤੇ ਰਹੀ ਗੱਲ ਵੇ ਵੀਰਾ ਪਿਆਰ ਦੀ, ਵੇ ਗੱਲ ਸੁਣ ਲਾ ਧਿਆਨ ਦੇ ਨਾਲ, ਵੇ ਵੀਰਾ ਦੁਨੀਆਂ ਦੇ ਉੱਤੇ ਗੱਲ ਸੁਣ ਲਾ, ਉਹ ਪਿਆਰ ਤੇ ਮੈਨੂੰ ਹਾਤਮ ਤਾਈ ਤੋਂ ਨਹੀਂ ਡਿੱਠਾ, ਜਿਹੜਾ ਫਾਤਮਾ ਦੇ ਬਾਬਾ ਨੇ ਦਿੱਤਾ ਹੈ। ਆਂਦਾ ਭੈਣ ਇਹਨਾਂ ਦੇ ਅੱਗੇ ਸੋਹਣੇ ਨਬੀ ਦਾ ਤੂੰ ਕਲਮਾ ਕਿਉਂ ਨਹੀਂ ਪੜਿਆ। ਆਂਦੀ ਮੈਂ ਸੋਚਿਆ ਵੀਰ ਨੂੰ ਨਾਲ ਲੈ ਆਵਾਂ, ਦੋਵੇਂ ਭੈਣ ਭਰਾ ਕਲਮਾ ਪੜ੍ਹ ਕੇ ਮੁਸਲਮਾਨ ਹੋ ਜਾਈਏ। ਜਿਹੜੀ ਹਜੇ ਕਲਮਾ ਨਹੀਂ ਪੜਿਆ ਤੇ ਉਹ ਆਪਣੀ ਧੀ ਸਮਝਦਾ ਵੇ, ਜਦੋਂ ਕਲਮਾ ਪੜਾਂਗੀ ਕਿੰਨਾ ਹਯਾ ਕਰੇਗਾ। ਕਲਮਾ ਪੜ੍ਹ ਕੇ ਮੁਸਲਮਾਨ ਹੋ ਗਈ। ਅਜ਼ੀਜ਼ਾਂ ਨੇ ਮਨ ਤੂੰ ਮੁਸਲਮਾਨ ਹੋ ਕੇ ਆਪਣੇ ਮੋਬਾਈਲ 'ਚੋਂ ਨੰਬਰ ਆਪਣੇ ਯਾਰਾਂ ਦੀਆਂ ਭੈਣਾਂ ਨੂੰ ਦੋਸਤਾਂ ਨੂੰ ਦੇਣਾ ਵੀ। ਹਾਏ ਦਿਲ ਕੇ ਪਪੋਲੇ ਜਲ ਉੱਠੇ ਸੀਨੇ ਕੇ ਦਾਗ ਸੇ, ਇਸ ਘਰ ਕੋ ਜਾਗ ਲੱਗੀ ਘਰ ਕੇ ਚਿਰਾਗ ਸੇ, ਇਸ ਨਬੀ ਦਾ ਕਲਮਾ ਪੜਿਆ ਵਾਪਸ ਆਈਏ। ਮੇਰੇ ਨਬੀ ਕਰੀਮ ਨੇ ਫਰਮਾਇਆ ਬੇਟੀ ਤੂੰ ਤਿਆ ਨਹੀਂ ਸਮੇਂ ਜਾਣੀ, ਹਾਂਦੀ ਸੁਣਿਆ ਤੇਰੀਆਂ ਤੱਕ ਕੇ ਅਦਾਵਾਂ ਮੈਂ ਮੋਰੀ ਗਏ। ਸਾਰੇ ਪੜੋ ਤੇਰੀਆਂ ਤੱਕ ਕੇ ਅਦਾਵਾਂ ਮੈਂ।
ਅੱਛਾ ਯਾਰ ਜਿਹੜੇ ਚਾਹੁੰਦੇ ਨਬੀ ਪਾਕ ਦੀ ਸ਼ਾਨ ਉੱਚੀ ਹੋਵੇ, ਹਜ਼ੂਰ ਦੇ ਮਰੀਦ ਵਧੇ ਨੇ, ਉੱਚੀ ਪੜ੍ਹ ਲਓ ਤੇਰੀਆਂ ਤੱਕ ਕੇ ਅਦਾਵਾਂ ਮੈਂ। ਇੰਨਾ ਇਜਤਮਾ ਸੀ, ਸਾਰੇ ਨਾਤ ਪੜ੍ਹਦੇ ਤੇ ਗੂੰਜ ਪੈ ਜਾਣੀ ਸੀ, ਸਾਰੇ ਪੜ੍ਹੋ ਤੇਰੀਆਂ ਤੱਕ ਕੇ ਅਦਾਵਾਂ ਮੈਂ। ਮੈਂ ਪੱਕਾ ਗਰਮੀ ਵਿੱਚ ਤੁਹਾਨੂੰ ਉਹਨੇ ਘੰਟੇ ਹੋਰ ਇੱਥੇ ਬਿਠਾਵਾਂਗਾ, ਜੇ ਪੜ੍ਹੋਗੇ ਤਾਂ ਛੇਤੀ ਗੱਲ ਮੁੱਕ ਜਾਣੀ ਗਰਮੀ 'ਚ। ਸਾਰੇ ਪੜ੍ਹੋ ਮਿਲ ਕੇ ਤੇਰੀਆਂ ਤੱਕ ਕੇ ਅਦਾਵਾਂ ਮੈਂ। ਅੱਛਾ ਯਾਰ ਜਿਹਨੂੰ ਖੁਸ਼ੀ ਹੈ ਕਿ ਨਬੀ ਪਾਕ ਦੇ ਮਰੀਦ ਵਧੇ ਨੇ, ਹੱਥ ਖੜੇ ਕਰੋ ਜ਼ਰਾ ਮਾਸ਼। ਅਤੇ ਤੁਸੀਂ ਕਲਮਾ ਪੜ੍ਹਿਆ, ਚਲੋ ਮੈਂ ਤੁਹਾਨੂੰ ਬਦਦੁਆ ਦੇਣਾ ਹੈ। ਅੱਲਾ ਜਿਹੜੇ ਹੁਣ ਤੇਰੇ ਨਬੀ ਲਈ ਨਾ ਬੋਲਣ, ਸਾਰੀ ਜ਼ਿੰਦਗੀ ਆਪਣੀ ਬੁੱਢੀ ਅੱਗੇ ਵੀ ਨਾ ਬੋਲਣ। ਲੈ ਹੁਣ ਤਾਂ ਬੋਲੋਗੇ ਨਾ, ਪੜ੍ਹੇ ਪੁੱਤਰ ਸਾਰੇ ਪੜ੍ਹਨਾ। ਲੈ ਵੀ ਹੁਣ ਪੜ੍ਹਨਾ ਹੈ, ਲੈ ਵੀ ਹੁਣ ਮੈਂ ਵੇਖਣਾ ਅਸਫ ਸਾਰਿਆਂ ਪੜ੍ਹਨਾ। ਮੁਗਲ ਸਾਹਿਬ ਆਏ, ਸਭ ਦੀ ਆਵਾਜ਼ ਮਿਲ ਕੇ, ਲੈ ਵੀ ਹਜ਼ੂਰ ਦੀ ਨਾਤ ਦਾ ਮੁਨਕਰ ਚੁੱਪ ਰਵੇ, ਬਾਕੀ ਪੜ੍ਹਨ ਹੈ, ਪਤਾ ਲੱਗੇ ਮਸਜਿਦ ਅਲੀ ਮੁਰਤਜ਼ਾ ਨਾਤ ਵਾਲਿਆਂ ਦੀ ਏ। ਤੇਰੀਆਂ ਤੱਕ ਕੇ ਅਦਾਵਾਂ ਮੈਂ। ਚਲੋ ਮੁਕਾਬਲਾ ਹੈ ਬਿਲਕੁਲ ਸੈਂਟਰ ਚਾ ਪਾਸਾ ਮੇਰਾ ਇੱਧਰ ਵਾਲਾ ਨਾ ਵਾਲਾ ਮੌਲਵੀ ਅਮਜਦ ਸਾਹਿਬ ਦਾ। ਲੈ ਹੁਣ ਮੈਂ ਵੇਖਣਾ ਮੌਲੀ ਸਾਦਕ ਸਾਹਿਬ ਦਾ ਪਾਸਾ ਜਿੱਦਾ ਜਾਂ ਮੇਰਾ ਜਿੱਦਾ। ਮੁਕਾਬਲਾ ਦੀਨ 'ਚ ਕਰਾਉਣਾ ਜਾਇਜ਼ ਹੈ। ਲੈ ਤੁਹਾਡਾ ਨੇਕੀ ਲਈ ਮੁਕਾਬਲਾ ਹੈ, ਲੋਕ ਕੁੱਤੇ ਲੜਾਉਂਦੇ ਨੇ, ਲੋਕ ਰਿੱਛ ਲੜਾਉਂਦੇ ਨੇ, ਲੋਕ ਬੰਦਿਆਂ ਨੂੰ ਲੜਾਉਂਦੇ ਨੇ। ਮੈਂ ਤੁਹਾਡਾ ਮੁਕਾਬਲਾ ਕਰਾਉਣ ਲੱਗਾ, ਦੀਨ ਵਾਸਤੇ ਮੇਰੀ ਲੱਜ ਰੱਖਿਆ ਜੀ, ਮੈਂ ਤੁਹਾਨੂੰ ਮੱਲਿਆ। ਤੇਰੀਆਂ ਤੱਕ ਕੇ ਅਦਾਵਾਂ ਮੈਂ। ਵੇਲੋ ਆਵਾਜ਼ ਇੱਧਰ ਹੀ ਬਹੁਤੀ ਏ। ਨਾ ਨਾ ਕਰਾਮਤ ਜੱਟ ਕੋਈ ਨਹੀਂ, ਜੱਟਾਂ ਵਾਲੀ ਕਹਾਣੀ ਮੁੱਕ ਗਈ ਹੈ। ਅਤੇ ਲੈ ਅੱਜ ਮੁਕਾਬਲਾ ਨਾਤੇ ਰਸੂਲ ਵਾਸਤੇ, ਇਸ ਪਿੰਡ 'ਚ ਪਤਾ ਲੱਗੇ ਮੁਸਤਫਾ ਦੇ ਦੀਵਾਨੇ ਬੋਲਦੇ, ਸ਼ਮਾ ਰਸਾਲਤ ਦੇ ਪਰਵਾਨੇ। ਤੇਰੀਆਂ ਤੱਕ ਕੇ ਅਦਾਵਾਂ ਮੈਂ। ਉਹ ਈਸਾਈ ਦੀ ਬੇਟੀ ਕਲਮਾ ਪੜਿਆ ਏ, ਹਾਤਮ ਤਾਈ ਦੀ ਬੇਟੀ ਨੇ, ਖੁਸ਼ੀ ਮਨਾਓ। ਤੇਰੀਆਂ ਤੱਕ ਕੇ ਅਦਾਵਾਂ ਮੈਂ, ਗਏ ਤੇਰੀ ਦੀਦ ਸੋਹਣਿਆ ਸਾਡੀ ਈਦ ਹੋ ਗਏ। ਪੜ੍ਹੋ ਤੇਰੀ ਦੀਦ ਸੋਹਣਿਆ ਸਾਡੀ, ਗਏ ਤਰਜਮਾ ਇੰਜ ਕਰ ਲਈਏ, ਮੈਂ ਤਰਜਮਾ ਇੰਜ ਕਰਨਾ ਹੁੰਦਾ, ਮੈਂ ਜਾਲੀ 'ਤੇ ਖਲੋ ਕੇ ਪੜ੍ਹਨਾ ਹੁੰਦਾ ਏ। ਜਾਲੀ ਵੱਲ ਮਾਇਆ ਇੱਕ ਸੋਹਣਾ ਤੂੰ ਲੱਗਦਾ, ਦੂਜਾ ਫੇਰ ਵੀ ਤੂੰ ਮਾਇਆ। ਜਿਹੜਾ ਕਵੇ ਨਾ ਨਬੀ ਪਾਕ ਨੂੰ ਆਪਣੇ ਵੱਡੇ ਭਰਾ ਵਰਗਾ ਮੰਨਦੇ, ਮੈਨੂੰ ਪੱਕਾ ਬੇਈਮਾਨ ਲਾਂਤੀ ਦਯੂਸ ਬੇਈਮਾਨ ਮੰਨ। ਅਸੀਂ ਕੀ ਮੰਨਨੇ? ਯੂੰ ਤੋ ਸਾਰੇ ਨਬੀ ਮੋਹਤਰਮ ਹੈ, ਮੇਰੇ ਆਕਾ ਕਾ ਮਨ ਸਭ ਜੁਦਾ ਹੈ, ਉਨਕੇ ਰੁਤਬੇ ਕੀ ਹੱਦ ਕਿਆ ਬਿਆਹੋਂ, ਮੇਰੇ ਆਕਾ ਕਾ ਰੁਤਬਾ ਜੁਦਾ ਹੈ। ਤੁਸੀਂ ਮੇਰੇ ਕੋਲ ਇੱਥੇ ਆਓ ਜਰਾ, ਮੇਰੇ ਆਕਾ ਕਾ ਰੁਤਬਾ ਜੁਦਾ ਹੈ, ਹਮਨੇ ਆਪਣੇ ਬੜੋਂ ਸੇ ਸੁਨਾ ਹੈ।
ਇੱਕ ਅੱਲਾ ਹੀ ਉਨਸੇ ਬੜਾ ਹੈ। ਯੇ ਹਮਾਰੇ ਬੜੇ ਹੈ, ਇਨਸੇ ਹਮਨੇ ਸੁਨਾ ਹੈ। ਹਮ ਤੋ ਯੇ ਅਕੀਦਾ ਰੱਖਤੇ ਹੈ, ਹਮਨੇ ਆਪਣੇ ਬੜੋਂ ਸੇ ਸੁਨਾ ਹੈ। ਬੋਲੋ, ਹਮਨੇ ਆਪਣੇ ਏਕ ਅੱਲਾ ਹੀ ਉਨਸੇ ਬੜਾ ਹੈ। ਯਾ ਸਾਹਿਬ ਅਲ ਜਮਾਲ ਵਾ ਯਾ ਸੈਯਦ ਅਲ ਬਸ਼ਰ ਮਿਮ ਮਜਹਿ ਕਲ ਮਨੀਰ ਲਕਦ ਨਵਰ ਅਲ ਕਮਰ ਲਾ ਯੁਮਕਿਨੁ ਸਨਾਉ ਕਮਾ ਕਾਨ ਹੱਕਹੁ ਬਾਦਤ ਖੁਦਾਏ ਬਜ਼ੁਰਗ ਅਸਤੀ ਤੂੰ ਹੀ ਕਿੱਸਾ ਹੈ ਮੁਖਤਸਰ। ਅੱਲਾ ਤੋਂ ਬਾਅਦ ਅਗਰ ਅਸੀਂ ਕਿਸੇ ਨੂੰ ਮੰਨਦੇ ਤਾਂ ਉਹਨੂੰ ਮੁਹੰਮਦ ਮੁਸਤਫਾ ਮੰਨਦੇ। ਇੰਜ ਕਹਿ ਲਓ, ਅਰਸ਼ ਫਰਸ਼ ਤੇ ਅੱਲਾ ਦਾ ਸ਼ਰੀਕ ਕੋਈ ਨਹੀਂ, ਫਿਰ ਫਰਸ਼ ਤੇ ਇਨਸਾਨਾਂ ਵਿੱਚ ਮੁਸਤਫਾ ਦਾ ਸ਼ਰੀਕ ਕੋਈ ਨਹੀਂ। ਹਜ਼ੂਰ ਆਖਰੀ ਨਬੀ ਬਣ ਕੇ ਆਏ। ਔਰ ਇੱਥੇ ਮੈਂ ਜੁਮਲਾ ਕਵਾਂ, ਲੋਕਾਂ ਦੇ ਤਜ਼ਕਰੇ ਬਸਤੀਆਂ 'ਚ ਆਉਣਗੇ, ਕਿਸੇ ਦੇ ਤਜ਼ਕਰੇ ਜ਼ਿਲ੍ਹਿਆਂ 'ਚ ਆਉਣਗੇ, ਕਿਸੇ ਦੇ ਤਜ਼ਕਰੇ ਸ਼ਹਿਰਾਂ 'ਚ ਆਉਣਗੇ, ਕਿਸੇ ਦੇ ਤਜ਼ਕਰੇ ਮੁਲਕਾਂ 'ਚ ਆਉਣਗੇ, ਪਰ ਮੇਰੇ ਨਬੀ ਦੀ ਸ਼ਾਨ ਦਾ ਆਲਮ ਹੈ, ਜਿਹਨੂੰ ਵੇਖ ਕੇ ਲੋਕ ਕਲਮਾ ਪੜ੍ਹਦੇ ਸੀ, ਜਿਹਨੂੰ ਲੋਕ ਆਉਂਦੇ ਸੀ ਇਹਦੇ ਜਿਹਾ ਸਾਧਕ ਵੀ ਕੋਈ ਨਹੀਂ, ਅਮੀਨ ਵੀ ਕੋਈ ਨਹੀਂ। ਇਹ ਪਿੰਡ ਵਾਲੇ ਧਿਆਨ ਨਾ ਸੁਣ, ਅਸੀਂ ਮੁਸਤਫਾ ਦੇ ਬਾਰੇ ਕੀ ਅਕੀਦਾ ਰੱਖਦੇ ਹਾਂ। ਮੇਰੇ ਨਬੀ ਦਾ ਸ਼ਾਨ ਕੋਈ ਆਮ ਨਹੀਂ। ਹਜ਼ੂਰ ਨੂੰ ਮਿਟਾਉਣ ਵਾਲੇ ਮਿਟ ਗਏ, ਕਮਲੀ ਵਾਲੇ ਕਾ ਨਾਮ ਕਿਆਮਤ ਤੱਕ ਚਮਕਦਾ ਰਹੇਗਾ। ਉੱਚੀ ਕਹੇ ਇਨਸ਼ਾਅੱਲਾ। ਅੱਲਾ ਜਾਣਦਾ ਮੇਰੇ ਨਬੀ ਦਾ ਨਾਮ, ਹੁਣੇ ਕਲਮਾ ਪੜ੍ਹਿਆ ਤੇ ਮੁਸਲਮਾਨ ਹੋ ਗਈ, ਭਰਾ ਵੀ ਕਲਮਾ ਪੜ੍ਹ ਲਿਆ, ਗੈਰ ਮੁਸਲਮ ਦੀ ਬੇਟੀ ਈਸਾਈ ਦੀ ਬੇਟੀ ਕਲਮਾ ਪੜ੍ਹ ਕੇ ਮੁਸਲਮਾਨ ਹੋ ਗਈ। ਮਸ਼ਰਕ 'ਚ ਮੇਰੇ ਮੁਹੰਮਦ ਦਾ ਨਾਮ, ਮਗਰਬ 'ਚ ਮੇਰੇ ਮੁਹੰਮਦ ਦਾ ਨਾਮ, ਸ਼ਮਾਲ 'ਚ ਮੇਰੇ ਮੁਹੰਮਦ ਦਾ ਨਾਮ, ਜਨੂਬ 'ਚ ਮੇਰੇ ਮੁਹੰਮਦ ਦਾ ਨਾਮ, ਲਹਿੰਦੇ 'ਚ ਮੇਰੇ ਮੁਹੰਮਦ ਦਾ ਨਾਮ, ਚੜ੍ਹਦੇ 'ਚ ਮੇਰੇ ਮੁਹੰਮਦ ਦਾ ਨਾਮ, ਦੱਖਣ 'ਚ ਮੇਰੇ ਮੁਹੰਮਦ ਦਾ ਨਾਮ, ਪਰਬਤ 'ਚ ਮੇਰੇ ਮੁਹੰਮਦ ਦਾ ਨਾਮ, ਸਹਰ 'ਚ ਮੇਰੇ ਮੁਹੰਮਦ ਦਾ ਨਾਮ, ਲਾਹੌਰ 'ਚ ਮੇਰੇ ਮੁਹੰਮਦ ਦਾ ਨਾਮ, ਕਲਮ 'ਚ ਮੇਰੇ ਮੁਹੰਮਦ ਦਾ ਨਾਮ, ਇਲਮ 'ਚ ਮੇਰੇ ਮੁਹੰਮਦ ਦਾ ਨਾਮ, ਇਲਮ 'ਚ ਮੇਰੇ ਮੁਹੰਮਦ ਦਾ ਨਾਮ, ਔਲਾ 'ਚ ਮੇਰੇ ਮੁਹੰਮਦ ਦਾ ਨਾਮ, ਅਰਪਾ 'ਚ ਮੇਰੇ ਮੁਹੰਮਦ ਦਾ ਨਾਮ, ਅਜਮਲ 'ਚ ਮੇਰੇ ਮੁਹੰਮਦ ਦਾ ਨਾਮ, ਅਕਮਲ 'ਚ ਮੇਰੇ ਮੁਹੰਮਦ ਦਾ ਨਾਮ, ਸੂਰਜ 'ਚ ਮੇਰੇ ਮੁਹੰਮਦ ਦਾ ਨਾਮ, ਸੀਰਤ 'ਚ ਮੇਰੇ ਮੁਹੰਮਦ ਦਾ ਨਾਮ, ਖੁਲਕ 'ਚ ਮੇਰੇ ਮੁਹੰਮਦ ਦਾ ਨਾਮ, ਖਲਾਕ 'ਚ ਮੇਰੇ ਮੁਹੰਮਦ ਦਾ ਨਾਮ, ਔਲਾ 'ਚ ਮੇਰੇ ਮੁਹੰਮਦ ਦਾ ਨਾਮ, ਅਰਪਾ 'ਚ ਮੇਰੇ ਮੁਹੰਮਦ ਦਾ ਨਾਮ, ਜਮਾਲ 'ਚ ਮੇਰੇ ਮੁਹੰਮਦ ਦਾ ਨਾਮ, ਮਾਲ 'ਚ ਮੇਰੇ ਮੁਹੰਮਦ ਦਾ ਨਾਮ, ਸ਼ਫਕਤ 'ਚ ਮੇਰੇ ਮੁਹੰਮਦ ਦਾ ਨਾਮ, ਦਰਾਈ 'ਚ ਮੇਰੇ ਮੁਹੰਮਦ ਦਾ ਨਾਮ, ਰਊਫ 'ਚ ਮੇਰੇ ਮੁਹੰਮਦ ਦਾ ਨਾਮ, ਰਹੀਮ 'ਚ ਮੇਰੇ ਮੁਹੰਮਦ ਦਾ ਨਾਮ, ਸ਼ਰਾਫਤ 'ਚ ਮੇਰੇ ਮੁਹੰਮਦ ਦਾ ਨਾਮ, ਸ਼ਰਾਫਤ 'ਚ ਮੇਰੇ ਮੁਹੰਮਦ ਦਾ ਨਾਮ, ਇਮਾਮਤ 'ਚ ਮੇਰੇ ਮੁਹੰਮਦ ਦਾ ਨਾਮ, ਜੁਰਤ 'ਚ ਮੇਰੇ ਮੁਹੰਮਦ ਦਾ ਨਾਮ, ਗਜ਼ਬਾ 'ਚ ਮੇਰੇ ਮੁਹੰਮਦ ਦਾ ਨਾਮ, ਬਹਾਦਰੀ 'ਚ ਮੇਰੇ ਮੁਹੰਮਦ ਦਾ ਨਾਮ, ਸ਼ਾਨ 'ਚ ਮੇਰੇ ਮੁਹੰਮਦ ਦਾ ਨਾਮ, ਆਉਣ 'ਚ ਮੇਰੇ ਮੁਹੰਮਦ ਦਾ ਨਾਮ, ਵਿਹਾਰ 'ਚ ਮੇਰੇ ਮੁਹੰਮਦ ਦਾ ਨਾਮ, ਅਬਾਰ 'ਚ ਮੇਰੇ ਮੁਹੰਮਦ ਦਾ ਨਾਮ, ਔਲਾ 'ਚ ਮੇਰੇ ਮੁਹੰਮਦ ਦਾ ਨਾਮ, ਅਰਫਾ 'ਚ ਮੇਰੇ ਮੁਹੰਮਦ ਦਾ ਨਾਮ, ਆਉਣ 'ਚ ਮੇਰੇ ਮੁਹੰਮਦ ਦਾ ਨਾਮ, ਹਸਬ 'ਚ ਮੇਰੇ ਮੁਹੰਮਦ ਦਾ ਨਾਮ, ਨਸਬ 'ਚ ਮੇਰੇ ਮੁਹੰਮਦ ਦਾ ਨਾਮ, ਬਚਪਨ 'ਚ ਮੇਰੇ ਮੁਹੰਮਦ ਦਾ ਨਾਮ, ਲੜਕਪਨ 'ਚ ਮੇਰੇ ਮੁਹੰਮਦ ਦਾ ਨਾਮ, ਜਵਾਨੀ 'ਚ ਮੇਰੇ ਮੁਹੰਮਦ ਦਾ ਨਾਮ, ਬੁਢਾਪੇ 'ਚ ਮੇਰੇ ਮੁਹੰਮਦ ਦਾ ਨਾਮ, ਆਉਣ 'ਚ ਮੇਰੇ ਮੁਹੰਮਦ ਦਾ ਨਾਮ, ਸ਼ਾਨ 'ਚ ਮੇਰੇ ਮੁਹੰਮਦ ਦਾ ਨਾਮ, ਫਲਕ 'ਚ ਮੇਰੇ ਮੁਹੰਮਦ ਦਾ ਨਾਮ, ਕਲਮੇ 'ਚ ਮੇਰੇ ਮੁਹੰਮਦ ਦਾ ਨਾਮ, ਲਾਹੌਰ 'ਚ ਮੇਰੇ ਮੁਹੰਮਦ ਦਾ ਨਾਮ, ਮਹਬੂਸ 'ਤੇ ਮੇਰੇ ਮੁਹੰਮਦ ਦਾ ਨਾਮ, ਜੰਨਤ 'ਚ ਮੇਰੇ ਮੁਹੰਮਦ ਦਾ ਨਾਮ, ਤੁਰੈਤ 'ਚ ਮੇਰੇ ਮੁਹੰਮਦ ਦਾ ਨਾਮ, ਜ਼ਬੂਰ 'ਚ ਮੇਰੇ ਮੁਹੰਮਦ ਦਾ ਨਾਮ, ਅੰਜੀਲ 'ਚ ਮੇਰੇ ਮੁਹੰਮਦ ਦਾ ਨਾਮ, ਕੁਰਾਨ 'ਚ ਮੇਰੇ ਮੁਹੰਮਦ ਦਾ ਨਾਮ, ਹਦੀਸ 'ਚ ਮੇਰੇ ਮੁਹੰਮਦ ਦਾ ਨਾਮ, ਬੁਖਾਰੀ 'ਚ ਮੇਰੇ ਮੁਹੰਮਦ ਦਾ ਨਾਮ, ਮੁਸਲਿਮ 'ਚ ਮੇਰੇ ਮੁਹੰਮਦ ਦਾ ਨਾਮ, ਮੌਤਾ 'ਚ ਮੇਰੇ ਮੁਹੰਮਦ ਦਾ ਨਾਮ, ਮਾਝਾ 'ਚ ਮੇਰੇ ਮੁਹੰਮਦ ਦਾ ਨਾਮ, ਤਿਰਮਿਜ਼ੀ 'ਚ ਮੇਰੇ ਮੁਹੰਮਦ ਦਾ ਨਾਮ, ਨਸਾਈ 'ਚ ਮੇਰੇ ਮੁਹੰਮਦ ਦਾ ਨਾਮ, ਮਿਸ਼ਕਾਤ 'ਚ ਮੇਰੇ ਮੁਹੰਮਦ ਦਾ ਨਾਮ, ਹਦੀਸਾਂ 'ਚ ਮੇਰੇ ਮੁਹੰਮਦ ਦਾ ਨਾਮ, ਤਫਸੀਰਾਂ 'ਚ ਮੇਰੇ ਮੁਹੰਮਦ ਦਾ ਨਾਮ, ਤਕਰੀਰਾਂ 'ਚ ਮੇਰੇ ਮੁਹੰਮਦ ਦਾ ਨਾਮ, ਤਹਕੀਕਾਂ 'ਚ ਮੇਰੇ ਮੁਹੰਮਦ ਦਾ ਨਾਮ, ਤਸਨੀਫਾਂ 'ਚ ਮੇਰੇ ਮੁਹੰਮਦ ਦਾ ਨਾਮ, ਅਜ਼ਾਨਾਂ 'ਚ ਮੇਰੇ
ਮੁਹੰਮਦ ਨਾਉ, ਤਕਬੀਰਾਂ ਚ ਮੇਰੇ ਮੁਹੰਮਦ ਨਾਉ, ਫਜਰ ਚ ਮੇਰੇ ਮੁਹੰਮਦ ਨਾਉ, ਜ਼ੁਹਰ ਚ ਮੇਰੇ ਮੁਹੰਮਦ ਨਾਉ, ਅਸਰ ਚ ਮੇਰੇ ਮੁਹੰਮਦ ਨਾਉ, ਮਗਰਬ ਚ ਮੇਰੇ ਮੁਹੰਮਦ ਨਾਉ, ਇਸ਼ਾ ਚ ਮੇਰੇ ਮੁਹੰਮਦ ਨਾਉ, ਤਹਜਦ ਚ ਮੇਰੇ ਮੁਹੰਮਦ ਨਾਉ, ਸ਼ਰਾਬ ਚ ਮੇਰੇ ਮੁਹੰਮਦ ਨਾਉ, ਚਾਸ਼ਤ ਚ ਮੇਰੇ ਮੁਹੰਮਦ ਨਾਉ, ਜੁਮੇ ਚ ਮੇਰੇ ਮੁਹੰਮਦ ਨਾਉ, ਈਦ ਚ ਮੇਰੇ ਮੁਹੰਮਦ ਨਾਉ, ਜਨਾਜ਼ੇ ਚ ਮੇਰੇ ਮੁਹੰਮਦ ਨਾਉ, ਜੁਮੇ ਚ ਮੇਰੇ ਮੁਹੰਮਦ ਨਾਉ, ਈਦ ਚ ਮੇਰੇ ਮੁਹੰਮਦ ਨਾਉ, ਜੁਮੇ ਚ ਮੇਰੇ ਮੁਹੰਮਦ ਨਾਉ, ਜਨਾਜ਼ੇ ਚ ਮੇਰੇ ਮੁਹੰਮਦ ਨਾਉ, ਦਰੂਦ ਚ ਮੇਰੇ ਮੁਹੰਮਦ ਨਾਉ, ਕਬਰ ਚ ਮੇਰੇ ਮੁਹੰਮਦ ਨਾਉ, ਮੁਨਕਰ ਚ ਮੇਰੇ ਮੁਹੰਮਦ ਨਾਉ, ਨਕੀਰ ਚ ਮੇਰੇ ਮੁਹੰਮਦ ਨਾਉ, ਸਵਾਲ ਚ ਮੇਰੇ ਮੁਹੰਮਦ ਨਾਉ, ਜਵਾਬ ਚ ਮੇਰੇ ਮੁਹੰਮਦ ਨਾਉ, ਕਲਮੇ ਚ ਮੇਰੇ ਮੁਹੰਮਦ ਨਾਉ, ਸ਼ਫਾਅਤ ਚ ਮੇਰੇ ਮੁਹੰਮਦ ਨਾਉ, ਕੌਸਰ ਤੇ ਮੇਰੇ ਮੁਹੰਮਦ ਨਾਉ, ਅਦਲ ਚ ਮੇਰੇ ਮੁਹੰਮਦ ਨਾਉ, ਅਕਲ ਚ ਮੇਰੇ ਮੁਹੰਮਦ ਨਾਉ, ਫਹਿਮ ਚ ਮੇਰੇ ਮੁਹੰਮਦ ਨਾਉ, ਸ਼ੌਰ ਚ ਮੇਰੇ ਮੁਹੰਮਦ ਨਾਉ, ਦਿਨਾਈ ਚ ਮੇਰੇ ਮੁਹੰਮਦ ਨਾਉ, ਬੜਾਈ ਚ ਮੇਰੇ ਮੁਹੰਮਦ ਨਾਉ, ਦੁਨੀਆ ਚ ਮੇਰੇ ਮੁਹੰਮਦ ਨਾਉ, ਮੁਲਕਾਂ ਚ ਮੇਰੇ ਮੁਹੰਮਦ ਨਾਉ, ਸੂਬਿਆਂ ਚ ਮੇਰੇ ਮੁਹੰਮਦ ਨਾਉ, ਡਿਵੀਜ਼ਨ ਚ ਮੇਰੇ ਮੁਹੰਮਦ ਨਾਉ, ਜ਼ਿਲ੍ਹਿਆਂ ਚ ਮੇਰੇ ਮੁਹੰਮਦ ਨਾਉ, ਸੀਲਾਂ ਚ ਮੇਰੇ ਮੁਹੰਮਦ ਨਾਉ, ਟਾਉਨਾਂ ਚ ਮੇਰੇ ਮੁਹੰਮਦ ਨਾਉ, ਯੂਸੀ ਚ ਮੇਰੇ ਮੁਹੰਮਦ ਨਾਉ, ਦਿਹਾਤਾਂ ਚ ਮੇਰੇ ਮੁਹੰਮਦ ਨਾਉ, ਸ਼ਹਿਰਾਂ ਚ ਮੇਰੇ ਮੁਹੰਮਦ ਨਾਉ, ਅਸੈਂਬਲੀ ਚ ਮੇਰੇ ਮੁਹੰਮਦ ਨਾਉ, ਸੈਨਟ ਚ ਮੇਰੇ ਮੁਹੰਮਦ ਨਾਉ, ਆਇਨ ਚ ਮੇਰੇ ਮੁਹੰਮਦ ਨਾਉ, ਦਸਤੂਰ ਚ ਮੇਰੇ ਮੁਹੰਮਦ ਨਾਉ, ਮਨਸ਼ੂਰ ਚ ਮੇਰੇ ਮੁਹੰਮਦ ਨਾਉ, ਦੁਨੀਆ ਚ ਮੇਰੇ ਮੁਹੰਮਦ ਨਾਉ, ਮੁਲਕਾਂ ਚ ਮੇਰੇ ਮੁਹੰਮਦ ਨਾਉ, ਅਸੈਂਬਲੀ ਚ ਮੇਰੇ ਮੁਹੰਮਦ ਨਾਉ, ਸੈਨਟ ਚ ਮੇਰੇ ਮੁਹੰਮਦ ਨਾਉ, ਮੱਕੇ ਚ ਮੇਰੇ ਮੁਹੰਮਦ ਨਾਉ, ਮਦੀਨੇ ਚ ਮੇਰੇ ਮੁਹੰਮਦ ਨਾਉ, ਮਿਰਾਜ ਚ ਮੇਰੇ ਮੁਹੰਮਦ ਨਾਉ, ਮਸਜਿਦ ਚ ਮੇਰੇ ਮੁਹੰਮਦ ਨਾਉ, ਮਿੰਬਰ ਤੇ ਮੇਰੇ ਮੁਹੰਮਦ ਨਾਉ, ਰਸੂਲਾਂ ਚ ਮੇਰੇ ਮੁਹੰਮਦ ਨਾਉ, ਮੈਂ ਮੁੱਕਦੀ ਗੱਲ ਮੁਕਾ ਦੇਵਾਂ, ਉਹ ਥਾਂ ਥਾਂ ਨਹੀਂ ਜਿੱਥੇ ਮੇਰੇ ਮੁਹੰਮਦ ਦਾ ਨਾਂ ਨਹੀਂ। ਸਭ ਕਹਿ ਦੋ ਸੱਲੱਲਾਹੁ ਅਲੈਹੀ ਵਾਲੀ ਵਸਲਮ। ਹੱਥ ਖੜੇ ਕਰਕੇ ਕਹਿਣਾ ਜ਼ਰਾ ਗੱਜ ਕੇ, ਉਹ ਥਾਂ ਥਾਂ ਨਹੀਂ ਜਿੱਥੇ ਮੇਰੇ ਮੁਹੰਮਦ ਦਾ। ਓਏ ਸ਼ਮਾ ਰਸਾਲਤ ਦੇ ਪਰਵਾਨੇ ਬੈਠੇ ਗਵਾਹੀ ਪਾ ਦਿਓ, ਉਹ ਥਾਂ ਥਾਂ ਨਹੀਂ ਜਿੱਥੇ ਮੇਰੇ ਮੁਹੰਮਦ ਦਾ। ਮੈਂ ਤਰਜਮਾ ਜੇ ਕਰਨਾ ਉਹਨਾਂ, ਸਾਰੀ ਦੁਨੀਆ ਵੇਖਦੇ ਪਈਏ, ਚੰਨ ਸ਼ਹਿਰ ਮਦੀਨੇ ਚੜਿਆ, ਸਾਨੂੰ ਦੋਜ਼ਖ ਸਾੜ ਨਹੀਂ ਸਕਦੇ, ਅਸਾਂ ਕਲਮਾ ਨਬੀ ਦਾ। ਜਿਹਨਾਂ ਕਲਮਾ ਪੜਿਆ ਹੱਥ ਖੜੇ ਕਰੋ ਜ਼ਰਾ, ਤੇ ਇੱਥੇ ਸ਼ਰਮਾਉਂਦੇ ਕਿਉਂ ਜੀ? ਉੱਚੀ ਪੜੋ, ਉੱਥੇ ਹੁਣੇ ਤੁਹਾਨੂੰ ਕਸਮ ਚੁੱਕਣੀ ਪੈਣੀ, ਲਾ ਇਲਾਹ ਇਲਲਾਹ ਮੁਹੰਮਦ ਰਸੂਲੁਲਲਾਹ। ਉੱਥੇ ਕਲਮਾ ਪੜਨਾ ਇਹਨਾਂ ਗੱਜ ਕੇ, ਆ ਪਾਣੀ ਚੋਰੀ ਤੋੜ ਕੇ ਲੋਕ ਕਲਮਾ ਪੜ ਲੈਂਦੇ। ਸੱਚੀ ਗੱਲ ਆਉਂਦੇ ਨੇ, ਮੇਰੇ ਹੱਥ ਤੁਰ ਜਾਣ ਜੇ ਪਾਣੀ ਮੈਂ ਤੋੜਿਆ ਹੋਵੇ, ਤਾਂ ਤੋੜਿਆ ਪੈਰ ਨਾ ਹੁੰਦਾ, ਉਹਦੇ ਕਸਮ ਵੀ ਚੁੱਕ ਲਈ, ਕੰਮ ਵੀ ਸਵਾਰ ਲਿਆ। ਇਹ ਦਿਲ ਨੂੰ ਮੁਤਮਿਨ ਵਾਲੀ ਗੱਲ ਹੈ ਨਾ। ਹੈ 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 ਆ ਕਈ ਬੰਦੇ ਨੇ, ਮੈਂ ਤੇਰੇ ਪੱਠੇ ਸਿਰ 'ਤੇ ਚੁੱਕ ਕੇ ਲੱਗਿਆ ਵਾਂ, ਮੇਰੇ ਹੱਥ ਟੁੱਟ ਜਾਣ, ਤੂੰ ਉਹਦੇ ਪੈਥਾਂ ਨਾਲ ਚੁੱਕ ਕੇ ਰੇੜੀ 'ਤੇ ਰੱਖੇ ਨੇ, ਸਿਰ ਘੱਟਾ ਚੁੱਕਣਾ। ਝੂਠੀਆਂ ਕਸਮਾਂ। ਹੁਣ ਉੱਚੀ ਪੜ੍ਹਨਾ ਜੇ ਮਿਲ ਕੇ ਪਿਆਰ ਨਾਲ, ਸਰੂਰ ਆਵੇ ਇੰਨਾ ਮਜਮਾ ਹੈ, ਮਿਲ ਕੇ ਪੜ੍ਹੋ, ਸਾਨੂੰ ਦੋਜ਼ਖ ਸਾੜ ਨਹੀਂ ਸਕਦੇ, ਅਸਾਂ ਕਲਮਾ ਨਬੀ। ਜਿਹਨਾਂ ਕਲਮਾ ਪੜਿਆ ਗੱਜ ਕੇ ਜ਼ਰਾ ਜਵਾਬ ਦਵੋ, ਉਹ ਸਾਨੂੰ ਦੋਜ਼ਖ ਸਾੜ ਨਹੀਂ ਸਕਦੇ, ਅਸਾਂ ਕਲਮਾ ਨਬੀ। ਅੱਲਾ ਜਿਹੜੇ ਪੜਦੇ ਪੈਣੇ ਮਰ ਲੱਗਿਆ ਵੀ ਕਲਮਾ ਨਸੀਬ ਹੋਵੇ, ਅਸਾਂ ਕਲਮਾ ਨਬੀ ਦਾ। ਮਨ ਕਮਲੀ ਵਾਲੇ ਦਾ ਯਾਰ ਮੀਆਂ, ਗੱਲ ਪਾ ਕਲਮੇ ਦਾ ਹਾਰ ਮੀਆਂ, ਇਹਨੂੰ ਦਮ ਦਮ ਨਾਲ ਪੁਕਾਰ ਮੀਆਂ, ਇਹ ਨਾਮ ਨਬੀ ਨਾਲ ਜੁੜਿਆ, ਸਾਰੀ ਦੁਨੀਆ ਵੇਖਦੇ ਪਈਏ, ਚੰਨ ਸ਼ਹਿਰ ਮਦੀਨੇ।
ਮੈਨੂੰ ਆਪਣੇ ਭਰਾ ਹੈ। ਅੱਜ ਜਿਹਨੇ ਕਦੀ ਜ਼ਿੰਦਗੀ ਸੁਭਾਨ ਲਾ ਨਹੀਂ ਨਾ ਕਹੀ, ਲਿਖ ਲਓ ਮੇਰੇ ਹੋਂਟਾਂ 'ਤੇ ਨਾਮ ਨਿਕਲਣਾ, ਇੰਨਾ ਪਿਆਰਾ ਨਾਮ ਹੈ, ਤੁਹਾਡੀ ਰੂਹ ਵੀ ਸੁਭਾਨ ਲਾ ਕਵੇਗੀ, ਜਾਓ ਤਿਲ ਲਓ ਪੱਕੇ ਹੋ ਲਓ, ਮੈਨੂੰ ਯਕੀਨ ਹੈ ਤੁਹਾਨੂੰ ਉਸ ਨਾਮ ਨਾਲ ਪਿਆਰ ਬੜਾ ਹੈ। ਮੈਨੂੰ ਆਪਣੇ ਭਰਾ ਹੈ, ਭੁੱਲ ਗਏ ਨੇ ਲੱਖਾਂ ਦੇ ਤੇਰੇ ਨੂੰ, ਰੁੱਲ ਗਏ ਨੇ ਬੂਏ ਜਨਤਾ ਵਾਲੇ ਖੁੱਲ ਗਏ ਨੇ, ਬੂਏ ਜਨਤਾ ਵਾਲੇ ਖੁੱਲ ਗਏ ਨੇ, ਜਦ ਨਾਮ ਮੁਹੰਮਦ ਪੜਿਆ। ਅੱਲਾ ਕਸਮੇ ਦਿਲ ਜਿੱਤ ਲਿਆ, ਤੁਸੀਂ ਹਜ਼ੂਰ ਦੇ ਸੱਚੇ ਆਸ਼ਿਕ ਜੇ, ਅੱਲਾ ਦੀ ਤੋਹੀਦ ਦੇ ਨੌਕਰ ਜੇ। ਉਹ ਲੋਗੋ ਐ ਸ਼ਿਰਕ ਸ਼ੁਰਕ ਵਾਲਾ ਖਾਤਾ ਛੱਡ ਦਿਓ। ਤਵੀਜ਼ ਕਰਾਉਣ ਜਾਂਦੇ ਜੀ, ਮੇਰੀ ਮੱਝ ਨਹੀਂ ਮਿਲਦੀ, ਉਹ ਜੀ ਮੇਰੇ ਕਿੱਲੇ 'ਤੇ ਮੱਝ ਨਹੀਂ ਬਾਜਦੀ। ਉਹ ਆਂਦਾ ਠੀਕ ਹੈ, ਤੈਨੂੰ ਕਿੱਲਾ ਕਰ ਦੇਣਾ, ਲੱਕੜ ਦੀ ਟੱਲੀ ਕਰ ਦੇਣਾ, ਲੈ ਜਾ। ਉਹ ਮੱਝ ਨੂੰ ਪਾ ਲੈਣਾ, ਚੱਲਿਆ ਲੱਕੜ ਦੀ ਟੱਲੀ, ਅਗਰ ਮੱਝ ਬਚਦੀ ਹੈ ਤਾਂ ਉਹਦੇ ਗਲ 'ਚ ਵੀ ਇੱਕ ਟੱਲੀ ਪਾ ਜਿਹਨੇ ਕਰਕੇ ਦਿੱਤੀ, ਕਿਤੇ ਉਹ ਨਾ ਮਰ ਜੇ। ਤੇਰੀਆਂ ਮੱਝਾਂ ਤੈਨੂੰ ਰੋਈਆਂ ਰਹਿਣ। ਉਹ ਇਹ ਸਭ ਠੱਗਬਾਜ਼ੀਆਂ ਨੇ, ਮੇਰੇ ਕੋਲ ਲਿਖਾਓ ਦਰੂਦੇ ਪਾਕ ਪੜੋ, ਅੱਲਾ ਬਿਨ ਮੰਗੀਆਂ ਸਭ ਕੁਛ ਅਤਾ ਕਰੇਗਾ। ਦਰੂਦੇ ਪਾਕ ਦਾ ਵਜ਼ੀਫਾ ਕਰਿਆ ਕਰੋ। ਆ ਕਈ ਬੰਦੇ ਨੇ ਜੀ ਮੇਰਾ ਕੰਮ ਨਹੀਂ ਚੱਲਣਾ, ਅਸੀਂ ਮੇਰੀ ਦੁਕਾਨ ਨਹੀਂ ਚੱਲਦੀ, ਉਹ ਜਿਹਨੂੰ ਹੱਥ ਪਾਉਂਦਾ ਉਹ ਜੀ ਥੱਲੇ ਹੀ ਆਉਂਦਾ, ਉਹ ਜੀ ਮੇਰਾ ਕੰਮ ਨਹੀਂ ਚੱਲਦਾ। ਉਹ ਆਉਂਦਾ 10,000 ਮੈਨੂੰ ਫੜਾ, ਤੇਰਾ ਚੱਲਣਾ ਚੱਲੇ ਮੇਰਾ ਚੱਲ ਗਿਆ ਜੀ। ਸੱਚੀ ਗੱਲ ਕਰ, ਸਵਾਦ ਤੇ ਤਾ ਦੇਣਾ ਵੀ ਤੂੰ 10,000 ਰੁਪਈਆ ਉਹਨੂੰ ਦਵੇਂ, ਪਹਿਲੋਂ ਤੇਰੇ ਗੱਲੇ 'ਚ 20,000 ਪਾਏ। ਉਹ ਜੇ ਤਵੀਜ਼ਾਂ ਨਾਲ ਬਰਕਤ ਪੈਂਦੀ, ਮੈਂ ਮੀਆਂ ਸ਼ਵਾਬ ਸ਼ਰੀਫ ਸਾਹਿਬ ਨੂੰ, ਮਰੀਮ ਨਵਾਜ਼ ਸਾਹਿਬਾਂ ਨੂੰ ਕਹਿੰਦਾ ਇੱਧਰ ਆਓ, ਤਵੀਤਾਂ ਵਾਲੇ ਇਕੱਠੇ ਕਰੋ ਅਤੇ ਗੱਲਾਂ ਭਰੋ, ਮੰਗਣ ਦੀ ਲੋੜ ਕੀ ਹੈ। ਉਹ ਲੈ ਵਜ਼ੀਰ ਆਜਮ ਮੰਗ ਮੰਗ ਪਾਗਲ ਹੋ ਗਿਆ, ਅਗਲੇ ਕਰਜ਼ਾ ਦੇਣ ਦੀ ਛੱਡ ਕੇ ਭੀਖ ਨਹੀਂ ਦਿੰਦੇ ਪੈਸੇ। ਸੱਚੀ ਗੱਲ ਕਰ, ਹੁਣ ਕਿੱਥੇ ਮਿਲਦਾ? ਮੰਗਤ ਕੋਲੋਂ ਮੰਗਣ ਵਾਲਾ ਰਵੇ ਹਮੇਸ਼ਾ ਖਾਲੀ, ਕੀ ਦੇਵੇ ਤੈਨੂੰ ਦਾਨ ਮੁਹੰਮਦ ਜਿਹੜਾ ਹੋਵੇ ਆਪ ਸਵਾਲੀ। ਉਹਨਾਂ ਕਹੇ ਇਹਨਾਂ ਨੂੰ ਦੇ ਕੇ ਲੈਣਾ ਕਿੱਥੋਂ? ਬੋਲੋ ਯਾਰ, ਸਾਰੀ ਕੌਮ ਮੰਗਣ ਵਾਲੀ ਬਣਾਤੀ। ਅੱਲਾ ਹਦਾਇਤ ਦੇਵੇ, ਅੱਲਾ ਇਸ ਮੁਲਕ ਦੇ ਹੁਕਮਰਾਨਾਂ ਨੂੰ ਹਦਾਇਤ ਦੇ। ਉਂਝ ਸ਼ਬਾਜ਼ ਸ਼ਰੀਫ ਨੇ ਕੱਲ੍ਹ ਕਿਹਾ ਦੁਬਈ ਕਿ ਮੈਂ ਕਰਜ਼ਾ ਲੈਣ ਨਹੀਂ ਆਇਆ, ਮੈਂ ਤਾਂ ਸਿਰਫ ਤਜਾਰਤ ਕਰਨ ਆਇਆ, ਤੁਸੀਂ ਤਜਾਰਤ ਕਰੋ ਸਾਡੇ ਮੁਲਕ 'ਚ। ਗੱਲ ਬਣ ਗਈ ਹੈ ਨਾ? ਅਤੇ ਜੇ ਤਜੇ ਜਾਂਦਾ ਕਰਜ਼ਾ ਹੀ ਲੈਣ, ਉਹਨਾਂ ਆਖਣਾ ਜੀ ਤੋਰੇ ਪਵੋ। ਸਾਡੇ ਮੁਲਕ 'ਚ ਅੱਗੇ ਮੀਂਹ ਪਿਆ ਹੈ, ਉੱਧਰ ਵੀ ਮੀਂਹ ਪਿਆ ਬੜਾ, ਮੈਂ ਉੱਧਰ ਹੀ ਸਾ ਜਦੋਂ ਮੀਂਹ ਪਿਆ ਆਇਆ। ਮੈਂ ਪਿਛਲੇ ਦਿਨਾਂ 'ਚ ਉੱਧਰ 5 ਮੁਲਕ ਮੈਂ ਫਿਰ ਕੇ ਆਇਆ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਅੱਜ ਤਵੀਜ਼ਾਂ ਵਾਲੇ ਪਿੰਡਾਂ 'ਚ ਕੁਛ ਕਰਦੇ ਹੋਣ, ਆ ਠੇਕੇ ਤਾਂ ਮੇਰੇ ਹਿਸਾਬ ਨਾਲ 1,00,000 ਰੁਪਈਆ ਉਹ ਠੇਕਾ, ਇੱਥੇ 2,00,000 ਹੈ। ਜੇ ਤਵੀਜ਼ਾਂ ਵਾਲਿਆਂ ਦੇ ਵੱਸ ਹੋਵੇ ਤਾਂ ਮਾਲਕ ਨੂੰ ਨਾ ਤਵੀਜ਼ ਪਾ ਦਈਏ ਵੀ ਠੇਕਾ ਹੀ 1,00,000 ਲਵੇ। ਅੱਜ ਠੇਕੇਦਾਰ ਇਕੱਠੇ ਹੋ ਕੇ ਜਾਓ ਹਾਂ ਜਰਾ ਤਵੀਜ਼ ਵਾਲੇ ਕੋਲ, ਅਤੇ ਉਹਨੂੰ ਕਹੀ ਇੱਥੇ ਜੋ ਫੂਕਾਂ ਮਾਰਨਾ ਇੱਥੇ ਮਾਰ ਹਾਂ, ਅਤੇ ਮੇਰਾ ਮਾਲਕ ਜਿਹੜਾ ਆਖੇ ਤੁਸੀਂ 1,00,000 ਹੀ ਦੇਵੋ, ਤੁਹਾਡੀ ਕਣਕ ਸਸਤੀ ਵਿਕੀ। ਉਹ ਬੋਲੋ 1,000 ਹੈ ਸਗੋਂ ਵਧਾਈ ਜਾਂਦੇ। ਸੱਚੀ ਗੱਲ ਕਰ, ਅੱਛਾ ਮਾਲਕਾਂ ਨੂੰ ਪੈਸੇ ਦੇਣ ਵਾਲੇ ਠੇਕੇਦਾਰ ਜਿਹੜੇ ਨਾਲ ਦੇ ਹੱਸਦੀ ਹੁੰਦੇ ਨਾ, ਇਹ ਆਉਂਦੇ ਨੇ ਇਹ ਮੈਂ ਤੇ ਇਹ 1,50,000 ਦਿੰਦਾ, ਮੈਂ 2 ਦਿੰਦਾ, ਇੰਝ ਹੀ ਹੈ ਕਿ ਨਹੀਂ? ਇੱਜ਼ਤ ਕਿਸੇ ਦੀ ਵੇਖ ਨਾ ਸੜਿਆ ਕਰ, ਓਏ ਫਸਲ ਕਿਸੇ ਦੀ ਵੇਖ ਨਾ ਮਰਿਆ ਕਰ, ਕੋਠੀ ਕਿਸੇ ਦੀ ਵੇਖ ਤੂੰ ਜਰਿਆ ਕਰ, ਨਾ ਜਾਦੂ ਟੂਣੇ ਕਰਿਆ ਕਰ, ਨਾ ਸ਼ਿਰਕ ਦੀ ਪੌੜੀ ਚੜਿਆ ਕਰ, ਨਾ ਕੁਫਰ ਦੀ ਬੈਣੀ ਵੜਿਆ ਕਰ, ਨਾ ਵੇਖੀ
ਨਾਲ ਸ਼ਰੀਕਾਂ ਦੇ ਸੁਖ ਮਿਲਦੇ ਨਾਲ ਨਸੀਬਾਂ ਦੇ, ਹੱਥ ਖੜੇ ਕਰਕੇ ਬੋਲੋ, ਸੁਖ ਮਿਲਦੇ ਨਾਲ ਨਸੀਬਾਂ ਦੇ। ਓਏ ਮੁੰਡਿਓ ਨੌਜਵਾਨੋ, ਨਾਸਰ ਮਦਨੀ ਮਗਰ ਜੁਮਾ ਪੜਨ ਆਏ ਜੇ, ਬੇਟੀ ਕਿਸੇ ਦੀ ਵੇਖ ਨਾ ਮਰਿਆ ਕਰ, ਨਾ ਰਕਸ਼ੇ ਪਿੱਛੇ ਚੜਿਆ ਕਰ, ਨਾ ਨੰਬਰ ਚੋਰੀ ਕਰਿਆ ਕਰ, ਨਾ ਵੇਖੀ ਮਾਲ ਸ਼ਰੀਕਾਂ ਦੇ ਸੁਖ ਮਿਲਦੇ ਨਾਲ ਨਸੀਬਾਂ ਦੇ। ਉਹ ਜੋ ਵੀ ਜਾਂਗੇ ਉਹ ਵਡਾਂਗੇ, ਹੱਥ ਖੜੇ ਕਰਕੇ ਸੁਖ ਮਿਲਦੇ ਨਾਲ ਨਸੀਬਾਂ ਦੇ। ਆਖਰੀ ਲਫ਼ਜ਼ਾਂ ਤੇ ਇਕਤਫਾ ਕਰਾਂਗਾ, ਅੱਲਾ ਤੇਰੀ ਮੇਰੀ ਹਾਜ਼ਰੀ ਕਬੂਲ ਕਰਵਾਏ, ਆਪਣਾ ਅਕੀਦਾ ਮਜ਼ਬੂਤ ਬਣਾ ਲਓ, ਨਬੀਆਂ ਦੇ ਸਰਦਾਰ ਨੂੰ ਆਖਰੀ ਨਬੀ ਮੰਨੋ। ਮਾਂ ਕਾਨਾ ਮੁਹੰਮਦ, ਤਵੱਜੋ ਮੇਰੇ ਵੱਲ, ਮਾਂ ਕਾਨਾ ਮੁਹੰਮਦ ਅਬਾ ਅਹਦ।